ਸਹੁਰਿਆਂ ਪਿੱਛੋਂ ਈਦ ਕਰਨ ਲਈ ਬੇਗਮ ਪੇਕੇ ਗਈ। ਉਹ 300 ਮੀਲ ਦਾ ਪੈਂਡਾ ਕਰਕੇ ਗੱਡੀ ਬਹਿ ਕੇ ਗਈ, ਕੀਤਾ ਸ਼ੁਕਰ ਖੁਦਾ ਦਾ ਬੱਚੇ ਨਾਲ ਹੀ ਲੈ ਕੇ ਗਈ, ਅਤੇ ਮਗਰੋਂ ਕੋਈ ਖੜਾਕ ਨਾ ਕਰਨਾ ਮੁੜ ਮੁੜ ਕਹਿ ਕੇ ਗਈ। ਇੱਕ ਦਿਨ ਲੰਘਿਆ ਕੱਲਮ ਕੱਲਿਆਂ, ਕੁਝ ਵੀ ਸਬਰ ਨਾ ਹੋਇਆ, ਖੁਰਿਆ ਭੁਰਿਆ ਮੈਲ ਕੁਚੈਲਾ, ਮੁਖੜਾ ਮਲ ਮਲ ਧੋਇਆ, ਪਿਛਲੀ ਬਾਰੀ ਖੋਲੀ ਮੈਂ ਤੇ ਅਗਲਾ ਬੂਆ ਟੋਇਆ, ਉਹ ਚੇਤੇ ਕੀਤੇ ਯਾਰ ਪੁਰਾਣੇ, ਟੁੱਟਾ ਹਾਰ ਪਰੋਇਆ। ਜ਼ਰਾ ਇਸਕੋ ਵਿਜ਼ਨ ਮੇਂ ਲਾਏ, ਚੇਤੇ ਕੀਤੇ ਯਾਰ ਪੁਰਾਣੇ, ਟੁੱਟਾ ਹਾਰ ਪਰੋਇਆ, ਚਾਹਤ ਦਾ ਮੈਂ ਤੜਕਾ ਲਾਇਆ, ਛਿੜਕੇ ਪਿਆਰ ਮਸਾਲੇ, ਔਰ ਰੀਝਾਂ ਵਾਲੇ ਚੁੱਲ੍ਹੇ ਧਰ ਕੇ ਸਦਰਾਂ ਬਾਲਣ ਬਾਲੇ, 5 ਕਿਲੋ ਮੈਂ ਚਾਵਲ ਪਾਏ, 5 ਕਿਲੋ ਹੀ ਗੋਸ਼ਤ, ਨਾਲੇ ਮੈਂ ਬਿਰਿਆਨੀ ਪੱਕੀ, ਨਾਲੇ ਸੱਦੇ ਦੋਸਤ। ਅਤੇ ਸਭ ਤੋਂ ਪਹਿਲਾਂ ਯਾਰਾਂ ਕੀਤੇ ਲੰਘੇ ਵੇਲੇ ਯਾਦ, ਖੁੱਲ ਖਿਲਾ ਕੇ ਹਾਸੇ ਹੱਸੇ ਘਰ ਹੋਇਆ ਆਬਾਦ, ਅਤੇ ਬਰਫਾਂ ਪਾ ਪਾ ਸੋਡੇ ਪੀਤੇ, ਰਲ ਕੇ ਭੰਗੜੇ ਪਾਏ, ਉਹ ਲੈਚਿਸ ਪਾਰੀ, ਪਾਨ ਵੀ ਖਾਧੇ, ਸਿਗਰਟ ਵੀ ਸੁਲਗਾਏ, ਅਤੇ ਘੁੱਟ ਘੁੱਟ ਸਭ ਨੇ ਜੱਫੀਆਂ ਪਾਈਆਂ, ਨਾਲੇ ਤਾਸ਼ ਵੀ ਖੇਲੀ, ਉਹ ਕਿੰਨੇ ਖੁਸ਼ ਸਨ ਇੱਕ ਦੂਜੇ ਨੂੰ ਮਿਲ ਕੇ ਸੱਜਣ ਬੇਲੀ। ਬਹੁਤ ਅੱਛਾ, ਬਹੁਤ ਅੱਛਾ। ਆਖਰ ਵਿੱਚ ਬਿਰਿਆਨੀ ਖਾਧੀ, ਦਹੀਂ ਦਾ ਕੁੰਡਾ ਰੱਖ ਕੇ, ਸਾਰੇ ਮੇਰੇ ਸਦਕੇ ਜਾਵਨ, ਬਿਰਿਆਨੀ ਚੱਕ ਚੱਕ ਕੇ, ਤੇ ਇੰਨੇ ਦੇ ਵਿੱਚ ਦਸਤਕ ਹੋਈ, ਇੰਨੇ ਦੇ ਵਿੱਚ ਦਸਤਕ ਹੋਈ, ਉਹ ਡਾਡਾ ਬੂਹਾ ਵੱਜਿਆ, ਮੈਂ ਘਬਰਾ ਕੇ ਕੁੰਡੀ ਖੋਲੀ, ਸੀਨੇ ਸੂਆ ਵੱਜਿਆ, ਸਾਹਮਣੇ ਇੱਕ ਤੂਫਾਨ ਦੀ ਸੂਰਤ ਬੇਗਮ ਸੀਗੀ ਖਲੋਤੀ, ਲੱਗਦੀ ਸੀ ਚੰਗੇਜ਼ ਖਾਨ ਦੀ ਸਭ ਤੋਂ ਵੱਡੀ ਪੋਤੀ, ਤੇ ਗੁੱਸੇ ਦੇ ਨਾਲ ਮੇਰੇ ਹੱਥੋਂ ਖੋ ਕੇ ਉਸ ਬਰਿਆਨੀ, ਖਾ ਕੇ 3 ਮਿੰਟੀ ਮੰਗਿਆ ਮੇਤੋ ਠੰਡਾ ਪਾਣੀ, ਪਾਣੀ ਪੀ ਕੇ ਅੱਖਾਂ ਦੇ ਵਿੱਚ ਹਾਸੇ ਭਰ ਭਰ ਬੋਲੀ, ਹੁਣ ਤੇ ਰੋਜ਼ ਹੀ ਤੁਸੀਂ ਪਕਾਉਣਾ ਬੇਗਮ, ਫਰ ਫਰ ਬੋਲੀ। ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਸੱਚ ਪੁੱਛੋ ਤੇ ਖਾਣਾ ਪੱਕਿਆ ਤੁਸਾਂ ਬੜਾ ਸਵਾਦੀ, ਓਏ ਹੌਲੀ ਹੌਲੀ ਘਰ ਦੇ ਕੰਮ ਦੇ ਹੋ ਜਾਵੋਗੇ ਆਦੀ, ਉਹ ਮੰਗੇ ਸੀ ਖਰਬੂਜ਼ੇ ਰੱਬ ਤੋਂ, ਮਿਲ ਗਏ ਮੈਨੂੰ ਤੁਮੇ, ਉਸੇ ਦਿਨ ਤੋਂ ਹਾਂਡੀ ਰੋਟੀ ਸਾਰੀ ਮੇਰੇ ਜ਼ਿੰਮੇ। ਬਹੁਤ ਸ਼ੁਕਰੀਆ।